ओम शांति। आज है 14/4/2022 दी साकार बाप दादा जी दी मुरली। आज बाप दादा जी ने कहा, मीठे बच्चे, योग बल नाल घाटे दे खाते नू चुकतू करना है, नाल सुख दा खाता जमा करना है, व्यापारी बन अपना पूरा हिसाब कढ़ना है। प्रश्न हैगा, तुसी बच्चियां ने बाप जी नाल केड़ी प्रतिज्ञा कीती है अते उस प्रतिज्ञा नू निभाण दा साधन की हैगा। उत्तर हैगा, तुसी प्रतिज्ञा करदे हो, मेरा ता एक शिव बाबा दूजा ना कोई। भगती विच भी कहंदे हन, बाबा जदों तुसी आओगे ता असी और सारे संग तोड़ दवांगे, एक आप जी दे नाल ही जोड़ांगे। हुण बाप कहंदे हन, बच्चे देहे सहित देहे दे सब संबंधां नूं बुद्धि तो कढ के त्याग करके एक मैनू याद करो। इस पुराने शरीर नाल दिल हटा दिओ, उस विच ही मेहनत हैगी। इस प्रतिज्ञा नूं निभाण दे लई सवेरे सवेरे उठ के अपने आप नाल गल्लां करनियां ने और अते ख्याल करना है कि हुण यह नाटक पूरा होण वाला है। गीत हैगा, छड वी दे आकाश सिंहासन, इस धरती ते आ जावे। ओम शांति। बच्चे पुकारते हन परम धाम तो आओ, यह गीत गाया जांदा है पतित मनुष्य ने। हुण खुद इसका अर्थ कोई नहीं जानते। पुकारदे हन, पतितां नूं पावन बनाण दे लई आओ, क्योंकि इस समां रावण दा राज है। इह वी तुसी बच्चे हुण जाणदे हो कि भारत विच दैवी श्रेष्ठाचारी राज्य सी, हुण तुसी श्रेष्ठाचारी बनण दा पुरशार्थ कर रहे हो। बाप जी आखदे हन, बच्चे हुण तुहानूं वापस घर चलना है, पुराणा पाप दा खाता हुण तुहानूं चुकतू करदे रहना है। व्यापारी लोग भी 12-12 मास पुराना खाता बंद करदे हन, घाटे अथवा फायदे दा हिसाब कढ़दे हन। हुण तुसी बच्चे जानदे हो, भारत विच असी अद्धा कल्प फायदे विच हुंने हाँ ते अद्धा कल्प घाटे विच रहने हाँ। अर्थात अद्धा कल्प हुंदा सुख ते अद्धा कल्प हुंदा दुख। उसनूं भी दुख बहुत थोड़ा पाने हाँ। इस लई तमो प्रधान अवस्था हुंदी रहिंदी हन। वे व्यभचारी भगती विच चले जांदे हन। बाप बह बच्चियां नूं कह समझांदे हन, हुण तुहानूं फायदे विच जाणा है, घाटे दे खाते नूं हुण योग बल वी नाल चुकतू करदे रहना है। तुहानूं पापां दा खाता हुण कट्टणा चाहीदा है, फिर सुख दा खाता जमा हुंदा रहेगा। जिन्ना तुसी मैनू याद करदे रहोगे, उन्ना तुहाडे पापां दा खाता भी खत्म हुंदा जांदा है अते तुसी फिर पवित्र बन गीता दा ज्ञान धारण कर ऊंच पद पांदे रहंदे सन। एथे तां कोई गीता शास्त्र आदि नहीं सुनांदे हन, एह गीता दा ज्ञान भगवान ही आके देंदे हन। इस समां मनुष्य दी बुद्धि तमो प्रधान होण कारण बाप जी नूं ही नहीं जानदे, इसलिए इस नूं आरफन भी कहा जांदा है। तुसी समझदे हो, भारत पुन आत्मा श्रेष्ठाचारियां दी दुनिया सी, जिन्हां दे ही हुण चित्र बनांदे रहंदे हन। भारत सतयुग आदि विच बहुत शाहूकार हुंदा है, फिर जदों संन्यास इस्लामी बोधी आदि धर्म आंदे हन, फिर तो आरंभ करदे हन, फिर थोड़े धर्म हुंदे हन, धर्म स्थापक आए हन, फिर जो उस धर्म दियां आत्मावां हन ओह वी आंदियां जांदियां हन। उत्थे कोई राजा ही नहीं हुंदी, अपने धर्म विच आंदे हन। जदों लखों करोड़ां दी अंदाज विच हो जांदे हन तां राजा राणियां दी बणदे हन। इत्थे तुहाडी शुरू तो लैके राजाई चलदी रहिंदी हन। सतयुग आदि विच श्री लक्ष्मी श्री नारायण दा राज हुंदा है, भारत महान उच्च हुंदा है, तां ही तां श्रेष्ठाचारी कहा जांदा है। उच्चे ते उच्चा भगवान गाया जांदा हन,
ਉਹਨਾਂ ਨੂੰ ਹੀ ਤਰੁੱਥ ਵੀ ਕਿਹਾ ਜਾਂਦਾ ਹੈ। ਉਹ ਆ ਕੇ ਸਾਰੀ ਸੱਚੀ ਨੌਲੇਜ ਦਿੰਦੇ ਹਨ, ਸਾਰੇ ਬਾਪ ਦੇ ਬਾਰੇ ਵਿੱਚ ਝੂਠੀ ਹੀ ਨੌਲੇਜ ਦਿੰਦੇ ਰਹਿੰਦੇ ਹਨ। ਸਾਰੇ ਯਾਦ ਕਰਦੇ ਹਨ ਉਹ ਗੋਡਫਾਦਰ, ਪਰੰਤੂ ਫਾਦਰ ਨੂੰ ਕੋਈ ਵੀ ਜਾਣਦੇ ਨਹੀਂ। ਕਦੇ ਵੀ ਤੁਸੀਂ ਪੁੱਛੋ ਲੌਕਿਕ ਫਾਦਰ ਨੂੰ ਜਾਣਦੇ ਹੋ ਤਾਂ ਇਹ ਥੋੜ੍ਹੇ ਹੀ ਕਹਿਣਗੇ ਕਿ ਉਹ ਸਰਵਵਿਆਪੀ ਹਨ। ਫਾਦਰ ਮਾਨਣਾ ਹੀ ਫਾਦਰ, ਫਾਦਰ ਨੂੰ ਫਾਦਰ ਤੋਂ ਤਾਂ ਵਰਸਾ ਮਿਲਦਾ ਹੈ। ਬਾਪ ਸਮਝਾਉਂਦੇ ਹਨ, ਮੈਂ ਹਾਂ ਬੇਹੱਦ ਦਰ ਚਾਹੀਦਾ, ਮੈਨੂੰ ਬੁਲਾਉਂਦੇ ਵੀ ਹਨ ਪਤਿਤ ਦੁਨੀਆ ਵਿੱਚ, ਪਰਲਿਆ ਤਾਂ ਹੁੰਦੀ ਨਹੀਂ ਹੈ, ਇਹ ਸਾਰੀ ਪਤਿਤ ਦੁਨੀਆ ਹੈ। ਮੈਨੂੰ ਤੁਸੀਂ ਬੱਚਿਆਂ ਨੂੰ ਪਾਵਨ ਬਣਾਉਣ ਦੇ ਲਈ ਆਉਣਾ ਪੈਂਦਾ ਹੈ। ਤੁਸੀਂ ਬੱਚਿਆਂ ਵੀ ਸਮਝਦੇ ਹੋ ਮਨੁੱਖ ਗੁਰੂ ਆਦਿ ਕੋਈ ਵੀ ਪਾਵਨ ਕਰ ਨਹੀਂ ਸਕਦੇ, ਉਹ ਗੁਰੂ ਤਾਂ ਸ਼ਾਂਤੀ ਦੇ ਲਈ ਕਰਦੇ ਹਨ, ਪਰੰਤੂ ਉਹ ਸਭ ਹਨ ਭਗਤੀ ਮਾਰਗ ਦੇ ਲਈ, ਹੱਠ ਯੋਗ ਆਦਿ ਸਿਖਾਉਂਦੇ ਰਹਿੰਦੇ ਹਨ। ਉਹਨਾਂ ਤਾਂ ਕੋਈ ਬੇਹੱਦ ਦਾ ਵਰਸਾ ਨਹੀਂ ਮਿਲ ਸਕਦਾ, ਗੁਰੂ ਕਰਦੇ ਹਨ, ਉਹਨਾਂ ਤੋਂ ਅਲਪ ਕਾਲ ਦੇ ਲਈ ਥੋੜ੍ਹਾ ਜਿਹਾ ਸੁੱਖ ਮਿਲਦਾ ਹਨ। ਉਹ ਸਭ ਹਨ ਹੱਦ ਦਾ ਸੁੱਖ ਦੇਣ ਵਾਲੇ, ਬੇਹੱਦ ਦਾ ਬਾਪ ਹਨ ਬੇਹੱਦ ਦਾ ਸੁੱਖ ਦੇਣ ਵਾਲਾ। ਬਾਪ ਮੁਕਤੀ ਜੀਵਨ ਮੁਕਤੀ ਦੀ ਸੌਗਾਤ ਲੈ ਆਉਂਦੇ ਹਨ। ਸਤਯੁਗ ਵਿੱਚ ਸਿਰਫ ਇੱਕ ਹੀ ਧਰਮ ਹੁੰਦਾ ਹੈ, ਇੱਥੇ ਤਾਂ ਅਨੇਕ ਧਰਮ ਹੁੰਦੇ ਹਨ, ਵਿਰਧੀ ਹੁੰਦੀ ਹੀ ਜਾਂਦੀ ਹੈ। ਹੁਣ ਫਿਰ ਇੰਨੀ ਸਭ ਆਤਮਾਵਾਂ ਵਾਪਸ ਜਾਣਗੀਆਂ ਸ਼ਾਂਤੀ ਧਾਮ ਵਿੱਚ। ਇੱਥੇ ਤਾਂ ਤੁਸੀਂ ਬੱਚਿਆਂ ਨੂੰ ਸ੍ਰਿਸ਼ਟੀ ਦੇ ਆਦ ਮਦ ਅੰਤ ਦਾ ਗਿਆਨ ਮਿਲ ਰਿਹਾ ਹੈ। ਬਾਪ ਹਨ ਇਸ ਮਨੁੱਖ ਸ੍ਰਿਸ਼ਟੀ ਦਾ ਬੀਜ ਰੂਪ, ਉਹਨਾਂ ਦੇ ਕੋਲ ਸਾਰੀ ਨੌਲੇਜ ਹਨ। ਸਰਵਵਿਆਪੀ ਕਹਿਣ ਨਾਲ ਗਿਆਨ ਅਤੇ ਭਗਤੀ ਦੀ ਗੱਲ ਹੀ ਨਹੀਂ ਠਹਿਰਦੀ। ਭਗਵਾਨ ਜੇਕਰ ਸਰਵਵਿਆਪੀ ਹੁੰਦਾ ਤਾਂ ਫਿਰ ਭਗਵਾਨ ਦੀ ਭਗਤੀ ਕਰਨ ਦੀ ਕੀ ਜ਼ਰੂਰਤ ਹੈਗੀ। ਭਗਤੀ ਕਰਦੇ ਹਨ ਪਰੰਤੂ ਸਮਝਦੇ ਕੁਝ ਵੀ ਨਹੀਂ। ਪੱਥਰ ਬੁੱਧੀ ਠਿੱਕਰ ਪੱਥਰ ਵਿੱਚ ਸਭ ਨੂੰ ਦੀ ਭਗਤੀ ਕਰਦੇ ਰਹਿੰਦੇ ਹਨ। ਗੰਗਾ ਵਿੱਚ ਵੀ ਕਿੰਨੇ ਇਸ਼ਨਾਨ ਕਰਨ ਜਾਂਦੇ ਹਨ। ਜੇਕਰ ਉਹ ਪਤਿਤ ਪਾਵਣੀ ਹੁੰਦੀ ਤਾਂ ਫਿਰ ਸਭ ਨੂੰ ਪਾਵਨ ਹੋਣਾ ਚਾਹੀਦਾ ਸੀ, ਮੁਕਤੀ ਜੀਵਨ ਮੁਕਤੀ ਧਾਮ ਵਿੱਚ ਜਾਣਾ ਚਾਹੀਦਾ ਸੀ, ਲੇਕਿਨ ਜਾਂਦਾ ਤਾਂ ਕੋਈ ਵੀ ਨਹੀਂ। ਇੱਕ ਗੁਰੂ ਵਾਪਸ ਜਾਵੇ ਤਾਂ ਫਿਰ ਫੋਲੋਵਰਸ ਨੂੰ ਵੀ ਲੈ ਜਾਵੇ, ਲੇਕਿਨ ਨਾ ਖੁਦ ਜਾਂਦੇ ਹਨ ਨਾ ਫੋਲੋਵਰਸ ਨੂੰ ਲੈ ਜਾਂਦੇ ਹਨ। ਦੇਹ ਅਭਿਮਾਨ ਬਹੁਤ ਹਨ, ਇਹੋ ਜਿਹਾ ਕੋਈ ਵੀ ਨਹੀਂ ਕਹਿ ਸਕਦਾ ਕਿ ਅਸੀਂ ਨਿਰਾਕਾਰ ਪਰਮ ਪਿਤਾ ਪਰਮਾਤਮਾ ਤੁਸੀਂ ਬੱਚਿਆਂ ਦਾ ਬਾਪ ਹਾਂ, ਤੁਹਾਨੂੰ ਨਾਲ ਲੈ ਜਾਣ ਲਈ ਆਇਆ ਹੈ। ਇਹ ਸਿਰਫ ਇੱਕ ਬਾਪ ਹੀ ਕਹਿ ਸਕਦੇ ਹਨ, ਇਹ ਬਾਪ ਦਾ ਹੀ ਹੱਕ ਹੈ। ਹੁਣ ਪੁਰਾਣੀ ਦੁਨੀਆ ਨੂੰ ਛੱਡਣਾ ਹੈ, ਇਸ ਲਈ ਯੋਗ ਬਲ ਜ਼ਰੂਰ ਚਾਹੀਦਾ ਹੈ। ਗਫਲਤ ਕਰਨ ਦੇ ਚ ਪਦ ਨਵੀਂ ਪਾਵਾਂਗੇ। ਹੁਣ ਤਾਂ ਦੇਖੋ ਕਿੰਨੇ ਸੰਬੰਧੀ ਆਦਿ ਹਨ, ਸੰਬੰਧਾਂ ਦਾ ਤਿਆਗ ਕਰ ਮੈਨੂੰ ਯਾਦ ਕਰੋ, ਇਸ ਵਿੱਚ ਹੀ ਮਿਹਨਤ ਹੈ। ਕਹਿੰਦੇ ਹਨ ਬਾਬਾ ਅਸੀਂ ਜਾਣਦੇ ਹਾਂ ਇਹ ਜੋ ਵੀ ਮਿੱਤਰ ਸੰਬੰਧੀ ਆਦਿ ਹਨ ਸਭ ਮਰੇ ਪਏ ਹਨ, ਇਹ ਸਰੀਰ ਵੀ ਖਤਮ ਹੋ ਜਾਣ ਵਾਲਾ ਹੈ, ਪੁਰਾਣਾ ਹੈ। ਹੁਣ ਅਸੀਂ ਪੁਰਾਣਾ ਸਰੀਰ ਛੱਡ ਨਵੇਂ ਵਿੱਚ ਜਾਵਾਂਗੇ। ਪੁਰਾਣੇ ਸਰੀਰ ਤੋਂ ਹੁਣ ਦਿਲ ਹਟ ਜਾਂਦੀ ਹੈ, ਅਸੀਂ ਹੁਣ ਗਏ ਕਿ ਗਏ, ਪੁਰਾਣੀ ਦੁਨੀਆ ਭਸਮ ਹੋਣੀ ਹੈ। ਬਾਪ ਸਮਝਾਉਂਦੇ ਹਨ ਸਵੇਰੇ ਸਵੇਰੇ ਉੱਠ ਕੇ ਇਹੋ ਜਿਹੇ ਖਿਆਲ ਕਰੋ, ਹੁਣ ਨਾਟਕ ਪੂਰਾ ਹੋਣ ਵਾਲਾ ਹੈ, ਅਸੀਂ ਵਾਪਸ ਘਰ ਜਾਣਾ ਹੈ, ਹੁਣ ਇੱਕ ਬਾਪ ਜੀ ਦੀ ਸ਼੍ਰੀਮਤ 'ਤੇ ਹੀ ਚੱਲਣਾ ਹੈ, ਹੁਣ ਨਵੀਂ ਦੁਨੀਆ ਵਿੱਚ ਜਾਣਾ ਹੈ। ਇਸ ਲਈ ਜੀਤੇ ਜੀ ਸਭ ਤੋਂ ਬੁੱਧੀ ਯੋਗ ਤੋੜ ਦੇਣਾ ਇੱਕ ਨਾਲ ਜੋੜਨਾ ਪਵੇ, ਇਸ ਦਾ ਹੀ ਵੱਡਾ ਅਭਿਆਸ ਚਾਹੀਦਾ ਹੈ। ਅਭਿਆਸ ਦੇ ਲਈ ਬਾਪ ਕਹਿੰਦੇ ਹਨ ਸਵੇਰੇ ਉੱਠੋ। ਦਿਨ ਵਿੱਚ ਤਾਂ ਸਰੀਰ ਨਿਰਵਾਹ ਅਰਥ ਕੰਮ ਕਰਨਾ ਪੈਂਦਾ ਹੈ, ਰਾਤ ਦਾ ਅਭਿਆਸ ਹੀ ਵਿਰਧੀ ਨੂੰ ਪਾਉਂਦਾ ਹੈ। ਜਿੰਨਾ ਟਾਈਮ ਮਿਲੇ ਬਾਪ ਜੀ ਨੂੰ ਯਾਦ ਕਰਦੇ ਰਹੋ। ਬਾਪ ਜੀ ਦੀ ਯਾਦ ਵਿੱਚ ਤੁਸੀਂ ਕਿੰਨਾ ਵੀ ਪੈਦਲ ਕਰਦੇ ਜਾਓ ਕਦੀ ਥੱਕੋਗੇ ਨਹੀਂ। ਯੋਗ ਬਲ ਨਾਲ ਖੁਸ਼ੀ ਵੱਧਦੀ ਜਾਂਦੀ ਏ। ਯਾਦ ਦਾ ਅਭਿਆਸ ਹੋਵੇਗਾ ਤਾਂ ਕਿੱਥੇ ਵੀ ਬਹਿ ਕੇ ਯਾਦ ਕਰ ਸਕਦੇ ਹਾਂ। ਖਾਣੇ 'ਚ ਵੀ ਯਾਦ ਵਿੱਚ ਰਹਿਣਾ ਹੈ, ਖਾਣਾ ਖਾਂਦੇ ਵੀ ਫਾਲਤੂ ਦੀ ਵਾਰਤਾਲਾਪ ਨਹੀਂ ਕਰਨੀ। ਬਾਪ ਜੀ ਦੀ ਯਾਦ ਨਾਲ ਹੀ ਵਿਕਰਮ ਵਿਨਾਸ਼ ਹੋਣਗੇ, ਤਾਂ ਹੀ ਅੰਤਮਤੀ ਸੋਗਤੀ ਹੋ ਜਾਵੇਗੀ। ਹੁਣ ਵਾਪਸ ਜਾਣਾ ਹੈ। ਸਭ ਦਾ ਸਦਗਤੀ ਦਾਤਾ
ਸਭ ਨੂੰ ਸ੍ਰੇਸ਼ਟਾਚਾਰੀ ਪਾਵਣ ਬਣਾਉਣ ਵਾਲਾ ਇੱਕ ਬਾਪ ਹੀ ਹੈਗਾ। ਤੁਸੀਂ ਹੁਣ ਜਾਣਦੇ ਹੋ ਪਰਮ ਪਿਤਾ ਪਰਮਾਤਮਾ ਬ੍ਰਹਮਾ ਦੁਆਰਾ ਸਥਾਪਨਾ ਕਰਦੇ ਹਨ, ਕਰਨ ਕਰਾਵਣ ਹਾਰ ਸ਼ਿਵ ਬਾਬਾ ਹਨ। ਇਹ ਸਾਰੀਆਂ ਗੱਲਾਂ ਧਾਰਨ ਕਰਨ ਦੀਆਂ ਹਨ। ਸ਼ਿਵ ਬਾਬਾ ਖੁਦ ਰਾਜਯੋਗ ਆ ਕੇ ਸਿਖਾਉਂਦੇ ਹਨ, ਨੌਲੇਜ ਦੇ ਰਹੇ ਸਨ ਤਾਂ ਉਹ ਧਾਰਨ ਕਰਨੀ ਚਾਹੀਦੀਆਂ ਨੇ। ਇਸ ਵਿੱਚ ਪਿਓਰਿਟੀ ਫਸਟ ਹੁੰਦੀ ਏ, ਹਿੰਮਤ ਵੀ ਵਿਖਾਣੀ ਹੈ, ਕ੍ਰਸਤ ਵਿਵਹਾਰ ਵਿੱਚ ਰਹਿੰਦਿਆਂ ਪਵਿੱਤਰ ਰਹਿ ਕੇ ਵਿਖਾਣਾ ਹੈ। ਕੋਈ ਬੱਚੀ ਨੂੰ ਬਚਾਉਣ ਦੇ ਲਈ ਸਵੰਬਰ ਵੀ ਕਰਦੇ ਹਨ, ਜਿਸ ਨੂੰ ਕੰਦਰ ਵੀ ਵਿਵਾਹ ਵੀ ਕਿਹਾ ਜਾਂਦਾ ਹੈ। ਫਿਰ ਉਸ ਵਿੱਚ ਕੋਈ ਫੇਲ ਵੀ ਹੋ ਜਾਂਦੇ ਹਨ। ਕੋਈ ਕੋਈ ਇਹੋ ਜਿਹੇ ਵੀ ਹੁੰਦੇ ਹਨ ਜੋ ਸ਼ਾਦੀ ਕਰਕੇ ਫਿਰ ਪਵਿੱਤਰ ਰਹਿੰਦੇ ਹਨ। ਪਵਿੱਤਰ ਰਹਿ ਕੇ ਨੌਲੇਜ ਵੀ ਲੈਣੀ ਹੁੰਦੀ ਏ, ਧਾਰਨ ਕਰ ਫਿਰ ਔਰਾਂ ਨੂੰ ਵੀ ਆਪ ਸਮਾਨ ਬਣਾ ਕੇ ਦਿਖਾਵਣ ਤਾਂ ਉੱਚ ਪਦ ਪਾ ਸਕਦੇ ਹਨ। ਇਹ ਗਿਆਨ ਯੱਗ ਵਿੱਚ ਵਿਘਨ ਤਾਂ ਬਹੁਤ ਪੈਂਦੇ ਹਨ, ਇਹ ਵੀ ਸਭ ਹੋਣਾ ਹੀ ਹੈ, ਡਰਾਮਾ ਵਿੱਚ ਨੂੰਦ ਹੈ। ਕਈ ਬੱਚੀਆਂ ਕਹਿੰਦੀਆਂ ਹਨ, ਅਸੀਂ ਸ਼ਾਹੂਕਾਰੀ ਕੀ ਕਰਨੀ ਏ, ਅਸੀਂ ਤਾਂ ਬਰਤਨ ਮਾਂਝ ਕੇ ਰੋਟੀ ਖਾ ਲਵਾਂਗੇ, ਉਹ ਹੀ ਚੰਗਾ ਏ, ਪਵਿੱਤਰ ਤੇ ਕੰਮ ਸੇ ਕੰਮ ਰਾਂਗੇ ਨਾ। ਪਰੰਤੂ ਇਸ ਦੀ ਵੀ ਹਿੰਮਤ ਚਾਹੀਦੀ ਏ। ਅੱਛਾ, ਮਿੱਠੇ ਮਿੱਠੇ ਸਿੱਕੀ ਲਦੇ ਬੱਚਿਆਂ ਪ੍ਰਤੀ ਮਾਤ ਪਿਤਾ ਬਾਪ ਦਾਦਾ ਜੀ ਦਾ ਯਾਦ ਪਿਆਰ ਅਤੇ ਗੁੱਡ ਮੋਰਨਿੰਗ, ਰੂਹਾਨੀ ਬਾਪ ਦੀ ਰੂਹਾਨੀ ਬੱਚਿਆਂ ਨੂੰ ਨਮਸਤੇ, ਰੂਹਾਨੀ ਬੱਚਿਆਂ ਦੀ ਰੂਹਾਨੀ ਬਾਪ ਦਾਦਾ ਜੀ ਨੂੰ ਦਿਲ ਅਤੇ ਜਾਨ ਸਿੱਖ ਅਤੇ ਪ੍ਰੇਮ ਨਾਲ ਨਮਸਤੇ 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 ਜੀ। ਧਾਰਨਾ ਦੇ ਲਈ ਮੁੱਖ ਸਾਰ ਹੈਗਾ, ਭੋਜਨ ਕਰਦੇ ਸਮਾਂ ਯਾਦ ਵਿੱਚ ਰਹਿਣਾ ਹੈ, ਫਾਲਤੂ ਵਾਰਤਾਲਾਪ ਨਹੀਂ ਕਰਨੀ ਹੈ। ਯਾਦ ਨਾਲ ਹੀ ਪਾਪਾਂ ਦਾ ਖਾਤਾ ਚੁੱਕਤੂ ਹੁੰਦਾ ਹੈ। ਦਿਨ ਵਿੱਚ ਸਰੀਰ ਨਿਰਵਾਹ ਅਰਥ ਕੰਮ ਕਰਦਿਆਂ ਹੋਇਆਂ ਰਾਤੀ ਜਾਗ ਕੇ ਆਪਣੇ ਆਪ ਨਾਲ ਗੱਲਾਂ ਕਰਦੇ ਰਹਿਣਾ ਹੈ। ਖਿਆਲ ਕਰਨਾ ਹੈ ਕਿ ਇਹ ਨਾਟਕ ਹੁਣ ਪੂਰਾ ਹੁੰਦਾ ਏ, ਅਸੀਂ ਵਾਪਸ ਘਰ ਜਾਣਾ ਹੈ। ਇਸ ਲਈ ਜੀਤੇ ਜੀ ਮਮਤਵ ਵੀ ਮਿਟਾ ਦੇਣਾ ਹੈ। ਵਰਦਾਨ ਹੈਗਾ, ਡਬਲ ਨਸ਼ੇ ਦੀ ਸਥਿਤੀ ਵਿੱਚ ਰਹਿ ਕੇ ਸਦਾ ਨਿਰਵਿਘਨ ਬਣਨ ਅਤੇ ਬਣਾਉਣ ਵਾਲੇ ਵਿਸ਼ਵ ਪਰਿਵਰਤਕ ਭਵ। ਮਾਲਕ ਸੋ ਬਾਲਕ ਹਾਂ, ਜਦੋਂ ਚਾਹੋ ਮਾਲਕਪਨ ਦੀ ਸਥਿਤੀ ਵਿੱਚ ਸਥਿਤ ਹੋ ਜਾਓ ਔਰ ਜਦੋਂ ਚਾਹੋ ਬਾਲਕਪਨ ਦੀ ਸਥਿਤੀ ਵਿੱਚ ਸਥਿਤ ਹੋ ਜਾਓ। ਇਹ ਡਬਲ ਨਸ਼ਾ ਸਦਾ ਨਿਰਵਿਘਨ ਬਣਾਉਣ ਵਾਲਾ ਹੁੰਦਾ ਏ। ਇਹ ਐਸੀ ਆਤਮਾਵਾਂ ਦਾ ਟਾਈਟਲ ਹੁੰਦਾ ਹਨ ਵਿਘਨ ਵਿਨਾਸ਼ਕ। ਲੇਕਿਨ ਸਿਰਫ ਆਪਣੇ ਲਈ ਵਿਘਨ ਵਿਨਾਸ਼ਕ ਨਹੀਂ, ਸਾਰੇ ਵਿਸ਼ਵ ਦੇ ਵਿਸ਼ਵ ਵਿਨਾਸ਼ਕ, ਵਿਘਨ ਵਿਨਾਸ਼ਕ, ਵਿਸ਼ਵ ਪਰਿਵਰਤਕ ਹਨ। ਜੋ ਖੁਦ ਸ਼ਕਤੀਸ਼ਾਲੀ ਰਹਿੰਦੇ ਹਨ ਉਹਨਾਂ ਦੇ ਸਾਹਮਣੇ ਵਿਘਨ ਆਪੇ ਹੀ ਕਮਜ਼ੋਰ ਪੈ ਜਾਂਦੇ ਹਨ। ਸਲੋਗਨ ਹੈਗਾ, ਆਪਣੇ ਡਬਲ ਲਾਈਟ ਸਵਰੂਪ ਵਿੱਚ ਸਥਿਤ ਰਹੋ ਤਾਂ ਸਾਰੇ ਬੋਝ ਖਤਮ ਹੋ ਜਾਣਗੇ। ਆਪਣੇ ਡਬਲ ਲਾਈਟ ਸਵਰੂਪ ਵਿੱਚ ਜੇਕਰ ਸਥਿਤ ਹੋ ਜਾਵੋ ਤਾਂ ਸਾਰੇ ਬੋਝ ਖਤਮ ਹੋ ਜਾਣਗੇ। ਓਮ ਸ਼ਾਂਤੀ।